आप जिनी भी संगत बैठी है मुट्ठी पर मेरी माता मां भैणा, देखो असी सारे बहुत ही भागशाली है क्योंकि सतगुरु साहेब बाबा गरीब दास जी महाराज दी अमृतमयी वाणी आप सबने सुनी है प्यारियों, क्योंकि साहेब ने वाणी दे अंदर भी फरमाया है कि दास गरीब अमर हुए सुनकर तू मान हमारी वाणी। जड़ी ये वाणी है ना सतगुरु जी दी पवित्र, चाहे किसी नु समझ भी ना आवे पर फिर भी एनी सरलता दे नाल साहिब ने इसका अनुवाद किया है प्यारियों कि समझ तो सारिया नु आंदी आंदी है, पर तुसी जिन्ने भी बैठे वे अगर ये थोड़े कन दे विच भी पै जावे कहिंदे तां भी कल्याण हो जाता है। हुण तुसी जिन्ने भी बैठे तुसी औखे सौखे होके ये सुन ही ली, और जिन्नी देर प्यारियो सुनी है उन्नी देर विच थोड़े सब दे कर्म मेरा मनना है कि जरूर कट होए है। दास गरीब सतगुर का चेला, क्योंकि साहेब ने खुद नु कहा कि वो सतपुरुष उस मालिक दे चेले हैं जेड़े जन्म मरण वंदना तो कट दिंदे हैं प्यारियों, और असी भी वही बाणी सुन रहे हैं। इसलिए अगर सुनी है तो तुसी बहुत भागशाली आत्मा मां इत्थे बैठी हैं प्यारियों, इसलिए आओ इना भागा नु होर भी सोना बना लिए, क्योंकि कई बार कहंदे असी मैं बार बार बोलदा कि अगर घरां बैठ के तुसी राम दा नाम जपदे हो ता उदा फल उन्ना की है जिन्नी बार जपया, अगर घरी बैठ के तुसी राम बोलिया एक बार बोलिया ता उदा मतवल एक बार ही है, अगर दस बार तुसी घर दे विच राम बोलिया ता उदा मतवल सिर्फ दस बार ही है, पर प्यारियो अगर ओही राम दा नाम तुसी किसी स्थान ते किसी पवित्र वृक्ष दे नीचे बैठकर लेंदे हो ता उदा फल एक गुणा नहीं सौ गुणा नहीं पता नहीं किन्ने गुण साहिब ने बाणी दे विच कहा है। इसलिए तुसी इना गुणा तो भी ऊपर गुण श्री रामायण जी दा भी श्लोक है कि जप तप पूजा पाठ तुला एक अंग जो सुख मिले लव सत्संग। जप तप पूजा पाठ तो भी ऊपर जेड़ा सुख है प्यारियों ओ सत्संग दे विच मिल जांदा है। हुण तुसी जिन्नियां भी प्यारियां रूहां बैठियां अज सारियां प्यारियां ही बैठियां हैं, क्योंकि ज्यादातर गुस्सा ना मन्यो मेरे कोल नो मतबली जो कहीं आंदियां कहना नहीं चाहिदा, जिन्हां नु हुंदा मेरा आ हो जावे मेरा आ हो जावे आ हो जावे उन्हां ते बैठ भी नहीं हुंदा। जे हुण मैं थोनो कहा ना वही मैनू 2 किलो डड्डू चाहिदे 2 किलो डड्डू, पर चाहिदे किदा है बठल दे विच खुले तोल हो जाने यही काम होंदा कहीं दा, उन्हां ते बैठ नहीं हुंदा आके उन्हें बैठना उठना बैठना उठना बैठना उठना क्योंकि वो डड्डू ही हुंदे फिर एक टपूसी ऐथे कैथे ऐथे डड्डू किते टिक के नहीं बैठदे
ਇਦਾਂ ਹੀ ਪਿਆਰਿਓ ਤੁਸੀਂ ਜਿੰਨੇ ਬੈਠੇ ਵੇ ਤੁਸੀਂ ਮੇਰੀਆਂ ਰੂਹਾਂ ਹੈ ਤੁਸੀਂ ਸਤਿਗੁਰ ਦੇ ਪਿਆਰੇ ਹੈ ਕਿਉਂਕਿ ਜਿਹੜੇ ਉਹਦੇ ਪਿਆਰੇ ਹੁੰਦੇ ਭਾਈ ਉਹ ਤਾਂ ਫਿਰ ਬੈਠ ਜਾਇਆ ਕਰਦੇ ਹੁਣ ਜਿਹੜੇ ਉਹੀ ਹੈ ਜਿਨੀ ਬਸ ਮਤਬਲੇ ਕੱਢਣਾ ਫਿਰ ਉਹਨਾਂ ਦੀ ਤਾਂ ਗੱਲ ਕਿਆ ਕਰਨੀ ਉਹਨਾਂ ਨੂੰ ਸਾਹਿਬ ਹੀ ਉਹਨਾਂ ਕੇ ਦਿੰਦੇ ਫਿਰ ਕਿਉਂਕਿ ਰਾਮ ਕੋਈ ਨਿਆਣਾ ਨਹੀਂ ਹੈ ਉਹ ਪਿਆਰਿਓ ਉਹ ਸਭ ਨੂੰ ਦੇਣ ਵਾਲਾ ਹੈ ਬੋਲੋ ਬੰਦੀ ਛੋੜ ਜੈ ਇਸ ਲਈ ਤੁਸੀਂ ਜਿੰਨੇ ਬੈਠੇ ਤੁਸੀਂ ਬੜੇ ਪਿਆਰੇ ਹੈ ਆਓ ਅਸੀਂ 5 ਮਿੰਟ ਲਈ ਆਪਣੀ ਆਪਣੀ ਰਸਨਾ ਪਵਿੱਤਰ ਕਰਕੇ ਸਾਹਿਬ ਦੇ ਦਰਬਾਰ 'ਚ ਹਾਜ਼ਰੀ ਲਗਾਈਏ ਪਹਿਲਾਂ ਮੈਂ ਬੋਲਾਂਗਾ ਫਿਰ ਤੁਸੀਂ ਵੀ ਬੋਲਣਾ ਹੈ ਹਰੇ ਰਾਮਾ राम राम हरे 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 राम हरे राम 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 हरे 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 राम हरे राम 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 हरे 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 राम हरे राम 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 हरे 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 कृष्ण हरे कृष्ण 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 हरे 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 कृष्ण हरे कृष्ण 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 हरे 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 राम हरे राम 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 हरे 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 राम हरे राम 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 हरे हरे देखो ये महामंत्र है प्यारियो इसलिए इस मंत्र का जाप करने दे नाल ही दुखां दा अंत हो जांदा प्यारियो साहिब ने भी बाणी च कहा श्री गुरु ग्रंथ साहिब महाराज राम सिमर ए तेरा कार्य है साडा एक ही काम है उस साहिब दा नाम लेना प्यारो वंडी छोड़ महाराज दा नाम लेना उस सतगुरु जी दा नाम लेना इसलिए तुसी कोशिश करया करो जिथे भी समय मिलता कोई भी संत होन चाहे वाणी च कहा गरीब सतवादी सब संत अपने अपने धाम आजिज की अरदास सकल संत प्रणाम कोई भी संत होन उनानो प्रणाम करो बस इसलिए कोई भी संत होन उनांदे वचन सुनो और अपने हृदय च टकाओ क्योंकि थोड़ा कल्याण हो जाएगा जरूरी नहीं है इत्थे नूं आना जिथे थोड़ी रूह करदी उत्थे नूं जाओ पर कुछ खट लियो ऐ नहीं कि भाई उदा जाई आओ मथे टेकी आओ पर कहना एक भी नहीं मनना गल तां बननी अगर तुसी कहना मनोगे प्यारे नहीं तो उही गल है झुक झुक मथे टेकने कहना एक भी नहीं मनना फिर गल नहीं मननी ए तुसी जिन्ने भी बैठे मेरे अपने बैठे तां थानू ए गल दस रहा क्योंकि चरण कमल की आस प्यारे जम कंकर नस गए बेचारे जिहड़े सतगुरु दी चरनी लग जांदे ਉਹਨਾਂ ਦੇ ਨੇੜੇ ਜਮ ਕੰਕਰ ਹੋਰ ਤਰ੍ਹਾਂ ਦੇ ਦੁੱਖ ਦਰਿੱਦਰ ਨੇੜੇ ਨਹੀਂ ਆਉਂਦੇ ਪਿਆਰਿਓ ਔਰ ਦੂਰ ਹੋ ਜਾਇਆ ਕਰਦੇ
ਹੁਣ ਤੁਸੀਂ ਜਿੰਨੇ ਵੀ ਹੈ ਜ਼ਿਆਦਾਤਰ ਲੋਕ ਆਉਂਦੇ ਸਾਨੂੰ ਆਹ ਤਕਲੀਫ ਸਾਨੂੰ ਆਹ ਤਕਲੀਫ ਉਹ ਤਕਲੀਫ ਸਾਡੇ ਕਰਮਾਂ ਦੀ ਹੈ ਪੂਰਬ ਕੀ ਕਮਾਈ ਪਛਮ ਮੇ ਬੈਠ ਖਾਈ ਕਹਿੰਦੇ ਲੇਖ ਨਾ ਮਿਟੇ ਹੈ ਸਖੀ ਜੋ ਲਿਖਿਆ ਕਰਤਾਰ ਉਸ ਮਾਲਕ ਨੇ ਜੋ ਤੁਹਾਡੇ ਲੇਖ ਲਿਖ ਦਿੱਤੇ ਪਿਆਰਿਓ ਇਹ ਕੋਈ ਮੇਟ ਨਹੀਂ ਸਕਦਾ ਜਿਹਨੂੰ ਮਰਜ਼ੀ ਤੁਸੀਂ ਆਪਣਾ ਰੋਣਾ ਦੱਸਦੇ ਹੋ ਅੱਜ ਸੁਣ ਲੂੰਗਾ ਕੱਲ ਨੂੰ ਸੁਣ ਲੂੰਗਾ ਪਰਸੋਂ ਨੂੰ ਸੁਣ ਲੂੰਗਾ ਚੌਥ ਨੂੰ ਕਹਿ ਦੂੰਗਾ ਬਈ ਦਾ ਤਾਂ ਇਹੀ ਕੰਮ ਹੈ ਆ ਗਈ ਕਹਿੰਦੇ ਸੁੱਤੀ ਪਈ ਅੰਦਰ ਕਹਿੰਦੇ ਬੁਖਾਰ ਚੜਿਆ ਉਹ ਕੋਈ ਨਹੀਂ ਸੁਣਦਾ ਪਿਆਰਿਓ ਇੱਕ ਮਾਲਕ ਹੀ ਸੁਣਦਾ ਹੈ ਇਸ ਲਈ ਉਹਨੂੰ ਹੀ ਸੁਣਾਓ ਉਹਦੇ ਉੱਪਰ ਕੋਈ ਵੀ ਨਹੀਂ ਹੈ ਅਸੀਂ ਤਾਂ ਤੁਹਾਡੇ ਵਰਗੇ ਵੀ ਨਹੀਂ ਹੈ ਮੈਂ ਤਾਂ ਤੁਹਾਡੀਆਂ ਚੜੀਆਂ ਮੀਆਂ ਰੋਟੀਆਂ ਖਾ ਲੈਂਦਾ ਦੇਣੇ ਵਾਲੇ ਮਹਾਰਾਜ ਸਮਾਧੀ ਵਾਲੇ ਮਹਾਰਾਜ ਹੈ ਦੇਣੇ ਵਾਲੇ ਸਤਿਗੁਰ ਭੂਰੀ ਵਾਲੇ ਮਹਾਰਾਜ ਹੈ ਇਸ ਲਈ ਉਹਨਾਂ ਨੂੰ ਮੱਥਾ ਟੇਕਿਆ ਕਰੋ ਕਈ ਲੋਕ ਆਂਦੇ ਮੈਂ ਬੜਾ ਹਰਿਆਨ ਹੁੰਦਾ ਇੱਥੇ ਵੀ ਨਹੀਂ ਪੁੱਜਦੇ ਉਹ ਜਿਹੜੇ ਕਮਰੇ ਚ ਅਸੀਂ ਰਹਿੰਦੇ ਨਾ ਇੱਟਾਂ ਦਾ ਬਣਿਆ ਵਾ ਉਹਦੇ ਬਾਹਰ ਬੈਠ ਜਾਂਦੇ ਜਾ ਕੇ ਉਹ ਜਿਹਨੂੰ ਮੱਥਾ ਟੇਕਣਾ ਹੀ ਨਾ ਆਂਦਾ ਉਹਨੂੰ ਦੇ ਕਿਆ ਦੇਣਾ ਮਾਲਕ ਨੇ ਉਹ ਭਾਈ ਮਾਲ ਅੰਦਰ ਹੈ ਉਹ ਤਾਂ ਉਹ ਗੱਲ ਹੈ ਸਾਡੀ ਅੱਖਾਂ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਸਾਡੇ ਕੋਲ ਕੁਛ ਨਹੀਂ ਹੈ ਅਸੀਂ ਤਾਂ ਤੁਹਾਡੇ ਵਰਗੇ ਵੀ ਨਹੀਂ ਹੈ ਤੁਹਾਡੀਆਂ ਚੜਾਈਆਂ ਮੀਆਂ ਰੋਟੀਆਂ ਪੈਸੇ ਉਹ ਖਾ ਲੈਂਦੇ ਅਸੀਂ ਉਹਦੇ ਨਾਲ ਗੁਜ਼ਾਰਾ ਕਰਦੇ ਪਰ ਦੇਣੇ ਵਾਲਾ ਮੇਰਾ ਮਾਲਕ ਹੈ ਉਹ ਸਤਿਗੁਰ ਹੈ ਉਹ ਵੰਡੀ ਛੋੜ ਹੈ ਪਿਆਰਿਓ ਇਸ ਲਈ ਤੁਸੀਂ ਉਹਦੇ ਮੰਗਿਆ ਕਰੋ ਜਿਹੜਾ ਦੁਨੀਆਂ ਨੂੰ ਦੇ ਰਿਹਾ ਹੈ ਗੈਰ ਤੋਂ ਮੰਗੀ ਨਾ ਗੁਰਾਂ ਤੋਂ ਸੰਗੀ ਨਾ ਮੰਗਾਂ ਜੇ ਗੈਰਾਂ ਤੋਂ ਤੇਰਾ ਮੰਗਤਾ ਕਿਹਨੇ ਕਹਿਣਾ ਉਹ ਜੇ ਮੰਗਤੇ ਬਣਨਾ ਹੈ ਤਾਂ ਉਸ ਮਾਲਕ ਦੇ ਮੰਗਤੇ ਬਣਿਆ ਕਰੋ ਪਿਆਰਿਓ ਘਬਰਾਇਆ ਨਾ ਕਰੋ ਅਗਰ ਅੱਜ ਦੁੱਖ ਹੈ ਤਾਂ ਦੁੱਖਾਂ ਨੂੰ ਕਹਿ ਦਿਆ ਕਰੋ ਚਾਹੇ ਜਿੰਨੇ ਮਰਜ਼ੀ ਬੜੇ ਦੁੱਖ ਹੋਣ ਕਿਆ ਕਹਿਣਾ ਬੋਲਦੇ ਨਹੀਂ ਹੈ ਦੁੱਖਾਂ ਨੂੰ ਕਹਿ ਦਿਆ ਕਰੋ ਭਾਈ ਦੁੱਖੋ ਅਸੀਂ ਘਬਰਾਣੇ ਵਾਲੇ ਨਹੀਂ ਹੈ ਕਿਉਂਕਿ ਸਾਡੇ ਮਹਾਰਾਜ ਸਾਡੇ ਸਤਿਗੁਰ ਬਹੁਤ ਬੜੇ ਹੈ ਤੁਸੀਂ ਅੱਜ ਰਹਿ ਸਕਦਾ ਤੂੰ ਕੱਲ ਰਹਿ ਸਕਦਾ ਇੱਕ ਨਾ ਇੱਕ ਦਿਨ ਦੁੱਖ ਨੂੰ ਵੀ ਜਾਣਾ ਹੀ ਪੈਣਾ ਪਿਆ ਉਸ ਮਾਲਕ ਨੇ ਜੇ ਸੁੱਖ ਬਣਾਇਆ ਹੈ ਤਾਂ ਦੁੱਖ ਵੀ ਬਣਾਇਆ ਹੈ ਹੁਣ ਜਦ ਤੁਹਾਨੂੰ ਸੁੱਖ ਹੁੰਦਾ ਜਦ ਤੱਕ ਤੁਸੀਂ ਕੋਈ ਮਿਹਣਾ ਨਹੀਂ ਮਾਰਦੇ ਉਹਨੂੰ ਹੈ ਮਾੜੀ ਘੁੰਡੀ ਢਿੱਲੀ ਗਿਆ ਹੋਈ ਬਸ ਫਿਰ ਰਾੜਾ ਮਾਰਦੇ ਤੁਸੀਂ ਹੈ ਫਿਰ ਮਾਲਕ ਨੂੰ ਕਹਿੰਦੇ ਐ ਹੋ ਗਿਆ ਐ ਹੋ ਗਿਆ ਕਈ ਤਾਂ ਮੈਂ ਦੇਖੇ ਗਾਲਾਂ ਵੀ ਕੱਢ ਦਿੰਦੇ ਕਈ ਮੇਰੇ ਕੋਲ ਹੀ ਕਹਿ ਦਿੰਦੇ ਮਹਾਰਾਜ ਸਾਡੇ ਬੰਦੇ ਦਾ ਤਾਂ ਸੋਏ ਗਿਆ ਉਹ ਸੁੱਤਾ ਨਹੀਂ ਹੈ ਉਹ ਤਾਂ ਜਾਗਦਾ ਹੈ ਉਹ ਤਾਂ ਪਲ ਪਲ ਜਾਗਦਾ ਹੈ ਸੁੱਤੇ ਵੀ ਤਾਂ ਅਸੀਂ ਹੈ ਸੰਤ ਸਾਨੂੰ ਜਗਾਉਂਦੇ ਹੈ ਬਾਰ ਬਾਰ ਕੀ ਜਾਗ ਜਾਓ ਜਾਗ ਜਾਓ ਪਰ ਅਸੀਂ ਜਾਗਦੇ ਨਹੀਂ ਹੈ ਸੁੱਤੇ ਵੀ ਤਾਂ ਅਸੀਂ ਹੈ ਅੱਖਾਂ ਤੈਨੂੰ ਸੁੱਤੀ ਨੂੰ ਯਾਗ ਨਾ ਆਈ ਚਿੜੀਆਂ ਬੋਲ ਪਈਆਂ ਸੁੱਤੇ ਵੀ ਅਸੀਂ ਹੈ ਸਾਨੂੰ ਯਾਗੇ ਨਹੀਂ ਆਉਂਦੀ ਪਰ ਸੰਤ ਵਾਰ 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 ਹਲੂਣਾ ਦੇ ਕੇ ਸਾਨੂੰ ਯਾਦ ਕਰਾਂਦੇ ਕਿ ਜਾਗ ਜਾਓ ਪਰ ਅਸੀਂ ਏਦਾਂ ਦੇ ਸੁਣਦੇ ਨਾ ਏਦਾਂ ਦੇ ਸੁਣਦੇ ਲੈ ਦੂਰ ਕਾਹਨੂੰ ਜਾਣਾ ਇੱਥੇ ਬੈਠੀ ਇੱਕ ਬੜੀ ਪਿਆਰੀ ਹੈ ਉਹ ਇੱਕ ਦਿਨ ਥੂਹੇ ਨਾਲ ਬੈਠੀ ਭਾਈ ਸਤਸੰਗ ਚੱਲੇ ਭਜਨ ਲੱਗੇ ਮੈਂ ਮੇਰੀ ਆਦਤ ਹੈ ਮੈਂ ਅੱਖਾਂ ਬੰਦ ਕਰਕੇ ਫਿਰ ਮਾੜਾ ਮੋਟਾ ਉਹਦਾ ਨਾਂ ਲੈ ਲੈਂਦਾ ਮੈਂ ਕਿਆ ਦੇਖਿਆ ਮਾੜੀ ਕੁਦਾਂ ਹੀ ਦੇਖ ਲਿਆ ਕੁਦਰਤੀ ਉਹ ਥੂਹੇ ਨਾਲ ਬੈਠੀ ਵੀ ਅੱਖਾਂ ਬੰਦ ਹੋਈਆਂ ਮੀਆਂ ਮੇਰੇ ਮਨ ਮੈਂ ਉਹਦੇ ਵੱਲ ਦੇਖਿਆ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ ਵੀ ਦੇਖੋ ਇੰਨੇ ਬੈਠੇ ਵੀ ਕਿਸੇ ਦੀ ਤਾਂ ਲੱਗੀ ਉਹਦੇ ਨਾਲ
जब कीर्तन खत्म होया भाई सारे उठ गए, वो नहीं उठी, मणक ढिली ढिली दे। मैं क्या होया? क्या नहीं कुछ नहीं महाराज, टाइम हो गया। मैं कहा हाँ हो गया, नहीं बस अख लग गई थी मेरी। कई आंदी कीर्तन च भी अख लग जाती प्यारे हो, पर कहंदे ना लगी वाले नहीं कदे भी अख लांदे, तेरी के में अख लग गई। जिदी उदे नाल लग जाबे प्यारे हो, फिर उन्हां दी कदी अख नहीं सोखी लगती प्यारे। हुण इह लग गल है, जे तुसीं नींद नूं हाका मारनी है फिर तां उन्हां नाल आईए। जिन्हों हाका मारूंगे उन्हें ही आना, पर वंदी शोर नो हाका मारिया करो प्यारो। अख मीट के समाधियां लालो, बाजा मारो सतगुर प्यारे नो। अख मीट के समाधियां लालो, बाजा मारो सतगुर प्यारे नो। तुसी बोलो, तुहाडा भला। अखां मीट के समाधियां लालो, बाजा मारो सतगुर प्यारे नो। अखां मीट के समाधियां लालो, बाजा मारो सतगुर प्यारे नू। सोना नहीं है कि ढास ना ला लेना, अखां बंद कर लेनिया बई। मेरे वर्गे पौंदू नू तां इही लगना बई लग गई दिखनी, पर लगी भी जे नींद नाल होवे प्यारियो, फिर बैठन दा कोई फायदा नहीं। उस मालिक दे नाल लाओ, उस वंडी छोड़ दे नाल लाओ, जिदे नाल तुहाडी गल बन जावे प्यारे। सत्संग सुनिया करो, जिथे भी सत्संग होवे जरूर सुनो, पर कन्नी सुन के हिरदे च टकाओ अपने। ऐनी की कन्नी सुनिया बस सुन लिया, अंदर नु नहीं जान देना, ढक्कन चढ़ा लेने कन्ना दे, बस सुन लिया इत्थे ते मोड़ देना। हुण आ भी गल में ऐ ते पाओ ऐ ते कढो, इहदा पुरानी हो गई। एक कन ते पाओ दूए कन ते कढो, ए तां दूर दी गल है। हुण तां एक कन च भी नहीं पांदे, ढक्कने चढ़ाए वे। सुननी होई नहीं, नहीं सुननी संतां दी गल, मन पापी ने नहीं सुननी। नहीं सुननी संतां दी गल, मन पापी ने नहीं सुननी। नहीं सुननी संतां दी गल, मन पापी ने नहीं सुननी। नहीं करना प्रणाम पापियां ने, नहीं करना। नहीं करना नहीं करना प्रणाम पापियां ने, नहीं करना। नहीं करना नहीं करना प्रणाम पापियां ने, नहीं करना। नहीं करना नहीं करना प्रणाम पापियां ने, नहीं करना। नहीं मनना फरमान पापियां ने, नहीं मनना। नहीं मनना नहीं मनना फरमान पापियां ने, नहीं मनना। नहीं मनना नहीं मनना फरमान पापियां ने, नहीं मनना। नहीं मनना नहीं मनना फरमान पापियां ने, नहीं मनना। जिनी कदी संगत नहीं कीती संतां दी, उन्हां नूं संतां दा भी नहीं पता प्यारे। उन्हां दे चाहे संत सराणे होण, उन्हां ते हथ नहीं कदी जोड़ होने, क्योंकि नहीं करना प्रणाम पापियां ने, नहीं करना। नहीं मनना फरमान पापियां ने, नहीं मनना। गुरु घर जाई आंदे मत्थे टेकी आंदे, पर गुरुआं दी वाणी नूं कोई मन नहीं रहा। तुसी देखदे हो आले दुआले, देखो
ਵਿਆਹ ਦੇ ਕਾਰਡ ਤੇ ਲਿਖ ਦਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਪਰ ਸਤਿਗੁਰ ਨਦਰ ਤਾਂ ਕਰੋਗੇ ਜੇ ਤੁਸੀਂ ਸਤਿਗੁਰ ਜੀ ਦੀ ਗੱਲ ਨੂੰ ਮੰਨੋਗੇ ਪਿਆਰਿਓ ਤਿੰਨ ਤਿੰਨ ਦਿਨ ਅਖੰਡ ਪਾਠ ਬਾਣੀ ਦੇ ਤੁਸੀਂ ਘਰ ਕਰਾਉਂਦੇ ਆਪਣੇ ਮੈਂ ਕਈ ਲੋਕਾਂ ਨੂੰ ਦੇਖਦਾ ਔਰ ਜਿਹੜੇ ਗੇਟ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚਾਹੇ ਬਾਬਾ ਗਰੀਬ ਦਾਸ ਮਹਾਰਾਜ ਦੀ ਚਾਹੇ ਕੋਈ ਵੀ ਅਲੌਕਿਕ ਗ੍ਰੰਥ ਦੀ ਵਾਣੀ ਆਉਂਦੀ ਉਹੀ ਗੇਟ ਤੋਂ ਕੁਆਂਟਲਾਂ ਦੇ ਹਿਸਾਬ ਨਾਲ ਸ਼ਰਾਬਾਂ ਮੀਟ ਤੁਹਾਡੇ ਘਰਾਂ ਨੂੰ ਨੱਠਾ ਆਉਂਦਾ ਔਰ ਉੱਦਾਂ ਤੁਸੀਂ ਕਾਰਡ ਪਰ ਲਿਖਦੇ ਲੱਖ ਖੁਸ਼ੀਆਂ ਹੈ ਖੁਸ਼ੀਆਂ ਕਿੱਥੇ ਤੇ ਮਿਲ ਜਾਣੀਆਂ ਤੁਹਾਨੂੰ ਪਿਆਰਿਓ ਤੁਸੀਂ ਤਾਂ ਵਾਣੀ ਨੀ ਸਤਿਗੁਰੂ ਜੀ ਦੀ ਮੰਦੇ ਵਾਣੀ ਚ ਲਿਖਿਆ ਕਬੀਰ ਭੰਗ ਤਮਾਖੂ ਸੋ ਤੇਰਾ ਆਪੂ ਔਰ ਸ਼ਰਾਬ ਕੌਣ ਕਰੇ ਬੰਦਗੀ ਜੇ ਤੋ ਭੈ ਖਰਾਬ ਸਾਹਿਬ ਨੇ ਤੇ ਬਾਣੀ ਚ ਕਿਹਾ ਕਿ ਭਾਂਗ ਤਮਾਖੂ ਸ਼ੋਤਰਾ ਔਰ ਇਹ ਤੇ ਵੀ ਲਾਭਾ ਜਿੰਨੀਆਂ ਵੀ ਭੈੜੀਆਂ ਚੀਜ਼ਾਂ ਹੈ ਅਗਰ ਉਸ ਦਾ ਸੇਵਨ ਕੋਈ ਕਰਦਾ ਹੈ ਉਹ ਬੰਦਗੀ ਨਹੀਂ ਕਦੇ ਕਰ ਸਕਦੇ ਪਿਆਰਿਓ ਉਹ ਸਾਹਿਬ ਨੂੰ ਨਹੀਂ ਮੰਨ ਸਕਦੇ ਪਿਆਰਿਓ ਇਸ ਲਈ ਤੁਸੀਂ ਜਿੰਨੇ ਵੀ ਬੈਠੇ ਹੈ ਗਲਤਾਂ ਤਾਂ ਬਣਨੀ ਹੈ ਸਾਹਿਬ ਕੋਈ ਨਿਆਣਾ ਤਾਂ ਹੈ ਨੀ ਕਿ ਤਿੰਨ ਦਿਨ ਵਾਣੀ ਦੇ ਅਖੰਡ ਪਾਠ ਕਰਾ ਦਿੱਤੇ ਖਨੀ ਮੁਕਤੀ ਹੋ ਜਾਣੀ ਪਿਆਰੀ ਉਹ ਮੁਕਤੀ ਐਵੇਂ ਨਹੀਂ ਹੋਣੀ ਧਰਮ ਰਾਜ ਨੇ ਲੇਖਾ ਲੈਣਾ ਪੁੱਠੀ ਖਲ ਲਾਵੇਗਾ ਮੋਜ ਦਾਸ ਅਮਲਾ ਵਾਜੋਂ ਕੂਕ ਕਿਸ ਨੂੰ ਸੁਣਾਵੇਗਾ ਤੁਹਾਡੀ ਕਿਸੇ ਨੇ ਨਹੀਂ ਸੁਣਨੀ ਪਿਆਰੀ ਇਹ ਤੁਹਾਨੂੰ ਇੱਥੇ ਲੱਗਦਾ ਵੀ ਐਂ ਕਰ ਦੂੰਗੇ ਓਂ ਕਰ ਦੂੰਗੇ ਪਰ ਇੱਕ ਨਾ ਇੱਕ ਦਿਨ ਇਫ ਯੂ ਡੋਂਟ ਮਾਈਂਡ ਐਵਰੀਵਨ ਤੁਸੀਂ ਮਰਨਾ ਹੀ ਮਰਨਾ ਹੈ ਦਿਸ ਇਜ਼ ਦਾ ਯੂਨੀਵਰਸਲ ਟਰੁੱਥ ਕਿ ਤੁਹਾਨੂੰ ਇੱਕ ਦਿਨ ਇਹ ਸਰੀਰ ਛੱਡਣਾ ਪੈਣਾ ਮਰਨਾ ਨਹੀਂ ਤੁਸੀਂ ਬੋਲਦੇ ਨਹੀਂ ਹੈ ਕੋਈ ਹੈ ਤਾਂ ਨਹੀਂ ਜਿਹਨੇ ਅੰਮ੍ਰਿਤ ਪੀ ਲਿਆ ਬਈ ਅਸੀਂ ਜਾਣਾ ਹੀ ਨਹੀਂ ਖਬਰਾਂ ਉਹ ਸਾਰਿਆਂ ਨਾ ਮਰਨਾ ਫਿਰ ਮਰਨੇ ਵੇਲੇ ਕੋਠੀਆਂ ਇਹ ਮਹਿਲ ਇਹ ਚਬਾਰੇ ਇਹ ਰੰਗ ਇਹ ਰੂਪ ਤੁਹਾਡੇ ਨਾਲ ਨਹੀਂ ਜਾਣਾ ਪਿਆਰੇ ਇਸ ਲਈ ਬਾਣੀ ਚ ਕਿਹਾ ਸਾਹਿਬ ਨੇ ਬਿਨਾ ਧਨੀ ਕੀ ਬੰਦਗੀ ਕਰੀਬ ਬਿਨਾ ਧਨੀ ਕੀ ਬੰਦਗੀ ਸੁਖ ਨਹੀਂ ਤੀਨੋ ਲੋਕ ਸ਼੍ਰੀ ਗਰੀਬ ਦਾਸ ਚਰਨ ਕਮਲ ਸੇ ਪਾਉਂ ਮੈਂ ਸੰਤੋਸ਼ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਾ ਕੇ ਹੀ ਤੁਸੀਂ ਸੰਤੋਸ਼ ਪਾ ਸਕਦੇ ਸ਼ਾਂਤੀ ਪਾ ਸਕਦੇ ਕਹਿੰਦੇ ਨੀ ਬੇਬੇ ਦੀ ਸ਼ਾਂਤੀ ਵਾਸਤੇ ਪਾਠ ਕਰਾਉਣਾ ਸੀ ਭੋਗ ਸ਼ਾਂਤੀ ਕਿੱਥੇ ਸਤਿਗੁਰ ਦੀ ਸ਼ਰਨੀ ਪਰ ਸਤਿਗੁਰ ਵੀ ਕੋਈ ਨਿਆਣਾ ਥੋੜੇ ਨਾ ਸਾਰੀ ਜ਼ਿੰਦਗੀ ਸੰਤ ਰੋਲਾ ਪਾਪਾ ਥੱਕ ਜਾਂਦੇ ਬੇ ਭਾਈ ਚੰਗੇ ਕੰਮ ਕਰ ਲੈ ਮਾੜੇ ਕੰਮਾਂ ਨੂੰ ਛੱਡ ਦੇ ਚੁਗਲੀ ਨੂੰ ਛੱਡ ਦੇ ਨਿੰਦਿਆ ਨੂੰ ਛੱਡ ਦੇ ਜੇ ਕੋਈ ਮਾੜਾ ਕਰਦਾ ਹੈ ਉਹ ਵੀ ਛੱਡ ਦੇ ਮਾੜੇ ਕੰਮਾਂ ਤੇ ਤੋਬਾ ਕਰ ਲੈ ਤੂੰ ਪਰ ਅਸੀਂ ਮਾੜੇ ਕੰਮ ਨਹੀਂ ਛੱਡਦੇ ਪਿਆਰੇ ਗੁੱਸਾ ਨਾ ਮੰਨਿਓ ਮੇਰਾ ਸਤਿਗੁਰ ਨੇ ਸਾਹਿਬ ਨੇ ਬਾਣੀ ਚ ਕਿਹਾ ਦਇਆ ਭਾਵ ਤਿਲਕ ਮਸਤਕ ਲੀਜੀ ਉਦਾਂ ਸੀ ਮੱਥੇ ਲਵੇੜੇ ਵੀ ਚੰਦਨ ਦੇ ਨਾਲ ਸੰਧੂਰ ਦੇ ਨਾਲ ਦੂਜੇ ਨੂੰ ਤਾਂ ਦੇਖ ਕੇ ਲੱਗੂਗਾ ਮੈਂ ਵਾਹ ਇਹ ਤਾਂ ਕੋਈ ਦਸਵੇਂ ਦੁਆਰ ਵਾਲਾ ਲੱਗਦਾ ਮੈਨੂੰ ਪਰ ਕੇਸ ਉਹਦੇ ਹਾਈਕੋਰਟ ਚੱਲਦੇ ਹੁੰਦੇ ਦਇਆ ਹੈ ਹੀ ਨਹੀਂ ਫਿਰ ਉਹ ਮੱਥੇ ਟਿੱਕਿਆਂ ਦੇ ਨਾਲ ਲਵੇੜਨ ਨਾਲ ਗੱਲ ਨਹੀਂ ਬਣਨੀ ਪਿਆਰੀ ਦਇਆ ਰੱਖੋ ਕਹਿੰਦੇ ਦਇਆ ਬਿਨਾ ਸਿੱਧ ਕਸਾਈ ਬੜੇ ਤੇ ਬੜਾ ਸੰਤ ਹੋਵੇ ਚਾਹੇ ਬੜੇ ਤੇ ਬੜਾ ਵਕਤਾ ਹੋਵੇ ਜਿਸ ਇਨਸਾਨ ਦੇ ਵਿੱਚ ਦਇਆ ਨਹੀਂ ਹੈਗੀ ਉਹਦੀ ਭਗਤੀ ਵੀ ਕੁਛ ਨਹੀਂ ਹੈ ਪਿਆਰੀ ਉਹ ਕਸਾਈ ਨਾਲ ਵੀ ਭੇੜਾ ਹੈ ਮਹਾਰਾਜ ਕਹਿੰਦੇ ਬਾਣੀ ਚ ਜਿਸ ਇਨਸਾਨ ਚ ਦਇਆ ਕਰਨੀ ਸਿੱਖ ਲਓ ਪਿਆਰਿਓ ਤੁਹਾਨੂੰ ਚਾਹੇ ਕੋਈ ਗਾਲਾਂ ਕੱਢ ਦੇਵੇ ਚਾਹੇ ਮਾੜੇ ਬਚਨ ਬੋਲ ਦੇਵੇ ਚਾਹੇ ਕੋਈ ਕੁਛ ਕਹੀ ਜਾਵੇ ਬਸ ਇੱਦਾਂ
मैं मेरी नु मार दे नेकी कर सिट परे खजाने साहिब दे नीमा होके लुट। थानू जो मर्जी कोई कहदा बे तुसी प्यारियो कहना नहीं है। क्यों? क्योंकि साहिब बैठे जिदे सिर पर ऊंदा हाथ है प्यारियो उनो घबराण दी लोड नहीं है। बोलो आज की जय।